नमस्कार, सत श्री अकाल। मैं एस्ट्रोलॉजर मनीषा कौशिक थोड़ा सारिया दा ज्योतिष दे सब तो खास ते पॉपुलर शो तुहाडे सितारे पीटीसी दे उत्ते तहे दिलों स्वागत करती हां। अपने मेंटर, अपने गाइड, अपने फादर एस्ट्रोलॉजर डॉक्टर प्रेम कुमार शर्मा जी दे गाइडेंस नाल मैं डिस्कस करूंगी दिन दा पंचांग ते राशिफल। सब तो पहला अज दा पंचांग। अज 20 अक्टूबर 2023 ते दिन है शुक्रवार यानी फ्राइडे। शुक्ल पक्ष षष्ठी तिथि रहेगी रात दे 11:22 तक। अज गणमूल जिले ने और सूर्योदय तो शुरू होंगे ते रात के 8:37 तक रहेंगे, पर पंचक नहीं है। आज गल करिए राहु काल दी ते सवेर दे 10:39 तो लैके दोपहर दे 12:05 तक का समा जड़ा है और राहु काल दा है। एक होर इनऑस्पिशियस टाइम जिन्हों की यमगंधम काल कहते हैं, जिन्हें विच भी कोई जरूरी काम करना होवे, कोई इंपॉर्टेंट डिसीजन लेना होवे, जे अवॉइड कर दिता जाए तो बेहतर होंगे। आ समा रहेगा दोपहर के 2:55 तो लैके शाम के 4:21 तक। तो हूँ जो जरूरी काम करना है तो दिन का शुभ समा भी पता होना चाहिए, वही दस रही हूँ, जरूर नोट करना है। अज सब तो शुभ समा जोड़ा है वह रहेगा दोपहर के 12:10 तो लैके दोपहर के 1:34 तक। हूँ गल करांगे राशिफल। एरीज यानी मेष राशि वालों वास्ते आज बिजनेस फ्रंट से दिन जड़ा है वह चमकदा होया नज़र आ रहा है। कई लोगों को साइड बिजनेस का ख्याल भी आ सकता है, वो तो जुड़ी रिसर्च ते होमवर्क करने वास्ते दिन खास रहेगा। घर की साज सज्जा नूं लैके नवे चेंजेस जिहड़े ने होम मेकरस प्लान कर सकते हैं ते सारे लोगों वालों तारीफ भी तुहानूं सुनन नूं मिल सकती है। कई लोगों को अचानक ट्रैवल करन दे योग भी बनते हुए नज़र आ रहे हैं ते तुसी अपने लाइफ पार्टनर का कोई बहुत वड्डा सपना पूरा करन चाहो उन्हां दी हेल्प कर सकते। अज लकी नंबर तुहाडा रहेगा 11, लकी कलर रहेगा लाइट ग्रे। ते तुसी उपाय की करना है, पक्षियों नूं बाजरा खवाना तुहाडे वास्ते रहेगा सब तो शुभ। टॉरस यानी वृषभ राशि वालों वास्ते सितारे कहिंदे ने कि अज वर्कलोड थोड़ा वधदा होया नज़र आ रहा है। कई लोगों नूं ओवरटाइम लाना पै सकता है, दिन ओवरऑल हेक्टिक रहेगा ते कई लोगों नूं घरे वापस आके भी ऑफिस का कम ही करना पै सकता है। अज स्टूडेंट्स वास्ते चीज़ा थोड़िया जी बदलदिया हुई नज़र आ रही ने, जो कोई सिलेबस चेंज है, एग्जाम के फॉरमैट चेंज है, तो तुहानू अपने आप में अपडेटेड रखना बेहद जरूरी होएगा। घरेलू मामलों जिहड़ा है समझदारी बरतन की जरूरत होएगी, कितने ना कितने गुस्से च आके या जे टेंशन किसी चीज़ की हो रही है, तुहानू अपने शब्दों का चुनाव स्पेशली जिहड़ा है बड़ा कंट्रोल रखना चाहिए, अपनी वाणी के उत्ते जिहड़ा है कंट्रोल रखना, सबर रखना बेहद जरूरी होएगा। अज लकी नंबर थोड़ा रहेगा 1, लकी कलर रहेगा ब्राउन। तो तुसी उपाय की करना है, गऊ नूं हरे पत्ते की सब्जियां पाना थोड़े वास्ते रहेगा सब तो शुभ। जेमिनाई यानी मिथुन राशि वालों वास्ते सितारे कहते हैं कि अच्छ थोड़ा जा जड़ा है वह अपनी गल्लां नूं अपने दिल तक रखना तुहानूं सीखना पैना है। कितने ना कि जो सबनों आप एज अ ओपन बुक लग मिलने शुरू हो गए तो फिर लोग अपने साडी नाल जिहड़ा चल रहे हैं ना उहदा फायदा भी उठा सकते हैं। अज जिहड़ा है तुसी वर्कप्लेस दे उत्ते जो भी तुहानूं असाइनमेंट्स दित्तियां गईयां ने या तुहानूं कोई रिस्पोंसिबिलिटीज दित्तियां गईयां ने उहदे उत्ते स्पेशल तुहानूं अपनी नज़र ते अपना फोकस बना के रखना चाहिए है। कोई भी सीक्रेट्स भावें तुसी किसी ते किन्ना क्यों नहीं विश्वास करदे, तुहानूं जे बॉस ने तुहानूं ट्रस्ट कीतियां ने ते उहनां नूं शेयर करन चों तुहानूं बचना चाहिए। फिटनेस एक्सपर्ट की सलाह लेना जिहड़ा है वह फायदेमंद रहेगा जे तुसी अपने फिटनेस गोल्स नूं कंपैरेटिवली जल्दी अचीव करना चाहते हो। तां जे घर खरीदना चाह रहे थे तो उन्हें वास्ते समाज आज काफ़ी फेवरेबल नज़र आ रहे हैं। अज लकी नंबर तो डर रहेगा 22, लकी कलर रहेगा डार्क ग्रे। तो तुसी उपाय की करना है, अज ओम श्री भगवते वासुदेवाय नमः दा जे जाप किया जाए तो दिन होर भी खास बन सकता है। कैंसर यानी कर्क राशि वालों वास्ते सितारे कहते हैं कि पढ़ाई च की हुई मेहनत हुण रंग लाएगी, स्टूडेंट्स के रिजल्ट तुसी कोई एक्सपैक्ट करके चल रहे हो तो चंगे रिजल्ट आएंगे। अज फाइनैंशियल मामलों किसी की सलाह लेते बिना कोई वड्डी इन्वेस्टमेंट करन तो तुहानू बचना चाहिए। वर्क प्लेस के उत्ते तुसी वैसे तो अपना अपनी काबिलियत में प्रूव कर पाओगे, पर कितने ना कि थोड़ा जा स्ट्रेस से प्रेशराइज भी महसूस कर सकते हो। पार्टनर नाल जे कि आउटिंग का मौका मिलता है, कोई डिनर या मूवी आउटिंग प्लान की जा सकती है तो दिन खास बन सकता है। अज लकी नंबर थोड़ा रहेगा 8, लकी कलर रहेगा वाइट। तो तुसी उपाय की करना है, कोशिश करनी है कि घट्टो घट एक टाइम का खाना तो दिन का तुम सिर ढक के खाना है। लियो यानी सिंह राशि वाले वास्ते सितारे कहते हैं कि अज तुहाडी जिहड़ी क्विक एनालिटिकल अप्रोच है ना हर चीज़ों को लैके उनकी तारीफ हो सकती है। इनफैक्ट थोड़ी गट फीलिंग, थोड़ी इंट्यूशन किसी सिचुएशन बारे बहुत सही साबित हो सकती है। अज जिहड़ा है फालतू खर्चों के उत्ते लगाम लगाना बेहद जरूरी होएगा, अपने हाथ में जिन्ना मुट्ठी बंद करके रखा जाए उन्नी सेविंग्स थोड़ी बरकरार रहेंगी।
ਫੈਮਿਲੀ ਤੇ ਫਰੈਂਡਸ ਦਾ ਸਪੋਰਟ ਤੁਹਾਨੂੰ ਮਿਲੇਗਾ। ਆਪਣੀ ਲਾਈਫ 'ਚ ਤੁਸੀਂ ਕੁਛ ਨਵਾਂ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਲਾਈਫ 'ਚ ਕੋਈ ਚੇਂਜਸ ਤੁਸੀਂ ਆਪਣੇ ਅਪਲਾਈ ਕਰਨਾ ਚਾਹੁੰਦੇ ਹੋ ਤਾਂ, ਅਤੇ ਜਿਹੜੇ ਲੋਕ ਵਿਆਹ ਯੋਗੇ ਉਮਰ 'ਚੋਂ ਨਿਕਲ ਰਹੇ ਨੇ, ਤੁਹਾਡੀ ਵਿਆਹ ਦੀ ਗੱਲ ਹੁਣ ਅੱਗੇ ਬਣ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 2, ਲੱਕੀ ਕਲਰ ਰਹੇਗਾ ਕ੍ਰੀਮ, ਅਤੇ ਤੁਸੀਂ ਉਪਾਅ ਕੀ ਕਰਨਾ, 800 ਗ੍ਰਾਮ ਕਾਲੀ ਉੜਦ ਦੀ ਦਾਲ ਕਿਸੇ ਵੀ ਮੰਦਿਰ ਜਾਂ ਗੁਰਦੁਆਰੇ ਜਾ ਕੇ ਦੇ ਆਉਣਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਕਿਸੇ ਚੀਜ਼ ਦੀ ਵੀ ਸੌਦੇਬਾਜ਼ੀ ਕਰਦੇ ਵਕਤ ਥੋੜ੍ਹੀ ਜਿਹੀ ਅਟੈਂਟਿਵ ਅਪਰੋਚ ਰੱਖਣੀ ਹੈ ਆਪਣੇ ਸਾਹਮਣੇ ਵਾਲੇ ਨਾਲ, ਯਾਨੀ ਕਿ ਜਿਹਦੇ ਨਾਲ ਜੋ ਸੈਲਰ ਹੈ ਜਾਂ ਬਾਇਰ ਹੈ, ਉਹਨਾਂ ਦੀ ਬੈਕਗਰਾਊਂਡ ਵੈਰੀਫਿਕੇਸ਼ਨ ਕਰਾਉਣੀ ਵੀ ਜ਼ਰੂਰੀ ਹੋਏਗੀ, ਅਤੇ ਥੋੜ੍ਹੀ ਜਿਹੀ ਤਸੱਲੀ ਹੋਣ ਤੋਂ ਬਾਅਦ ਹੀ ਕੋਈ ਲੈਣ ਦੇਣ ਦਾ ਮਾਮਲਾ ਅਪਣਾਉਣਾ ਚਾਹੀਦਾ। ਅੱਜ ਜਿਹੜਾ ਹੈ ਸਭ ਦੀ ਕਰੋ ਸਭ ਦੀ ਸੁਣੋ ਅਤੇ ਕਰੋ ਮਨ ਦੀ, ਇਹ ਹੋਣਾ ਚਾਹੀਦਾ ਕਿ ਸੁਣੋ ਸਭ ਦੀ ਅਤੇ ਕਰੋ ਮਨ ਦੀ, ਕਿਉਂਕਿ ਕਿਤੇ ਨਾ ਕਿਤੇ ਮਨ ਜਿਹੜਾ ਹੈ ਉਹ ਥੋੜ੍ਹਾ ਜਿਹਾ ਕਨਫਿਊਜ਼ ਰਹਿ ਸਕਦਾ ਡਿਸੀਜਨ ਲੈਣ ਦੇ ਵਿੱਚ। ਕੋਈ ਚੀਜ਼ ਜੇ ਪੋਸਟਪੋਨ ਕੀਤਾ ਕਰਨੀ ਵੀ ਪੈਂਦੀ ਹੈ ਤਾਂ ਤੁਹਾਨੂੰ ਕਰ ਦੇਣਾ ਚਾਹੀਦਾ, ਪਰ ਜਦੋਂ ਤੱਕ ਤੁਹਾਨੂੰ ਪੂਰੀ ਤਸੱਲੀ ਨਾ ਹੋਵੇ ਕੋਈ ਵੀ ਡਿਸੀਜਨ ਜਲਦਬਾਜ਼ੀ ਲੈਣ 'ਚ ਤੁਹਾਨੂੰ ਬਚਣਾ ਚਾਹੀਦਾ। ਅੱਜ ਜਿਹੜਾ ਹੈ ਕੋਈ ਫੈਮਿਲੀ ਫੰਕਸ਼ਨ ਵੀ ਅਰੇਂਜ ਕੀਤਾ ਜਾ ਸਕਦਾ ਘਰ ਕਿਸੇ ਦੀ ਅਚੀਵਮੈਂਟ ਨਾਲ, ਕਿਸੇ ਫੈਮਿਲੀ ਮੈਂਬਰ ਦੀ ਅਚੀਵਮੈਂਟ ਨਾਲ ਘਰ 'ਚ ਖੁਸ਼ਨੁਮਾ ਮਾਹੌਲ ਵੀ ਬਣ ਸਕਦਾ। ਪ੍ਰੋਪਰਟੀ ਤੋਂ ਚੰਗਾ ਰਿਟਰਨ ਮਿਲਣ ਦੇ ਯੋਗ ਨਜ਼ਰ ਆ ਰਹੇ ਨੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 9, ਲੱਕੀ ਕਲਰ ਰਹੇਗਾ ਮਰੂਨ, ਅਤੇ ਤੁਸੀਂ ਉਪਾਅ ਕੀ ਕਰਨਾ, ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਪਣੀ ਸੇਵਿੰਗਸ ਦੇ ਉੱਤੇ ਜੇ ਫੋਕਸ ਬਣਾ ਕੇ ਰੱਖਿਆ ਜਾਵੇ ਤਾਂ ਖਰਚੇ ਆਟੋਮੈਟਿਕਲੀ ਘੱਟ ਹੋ ਹੀ ਜਾਣੇ ਆ। ਜੋਬ ਮਾਰਕੀਟ ਵਿੱਚ ਤੁਹਾਡੀ ਡਿਮਾਂਡ ਜਿਹੜੀ ਹੈ ਵੱਧ ਸਕਦੀ ਹੈ, ਕੋਈ ਨਵਾਂ ਸਕਿੱਲ ਇਨਹਾਂਸਮੈਂਟ ਕੋਰਸ ਵੀ ਕਈ ਲੋਕ ਕਰਨ ਦੇ ਕਈਆਂ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਨੇ। ਅੱਜ ਜਿਹੜਾ ਹੈ ਆਪਣੇ ਕੋਈ ਵੀ ਡੋਮੈਸਟਿਕ ਪਲਾਨਸ ਨੂੰ ਲੈ ਕੇ ਐਕਸ਼ਨ ਜ਼ਰੂਰੀ ਹੋਏਗਾ, ਕਿਤੇ ਨਾ ਕਿਤੇ ਜੇ ਸੋਚਦੇ ਰਹੇ ਤਾਂ ਫਿਰ ਕਾਫੀ ਚੀਜ਼ਾਂ 'ਚ ਡਿਲੇ ਹੋ ਸਕਦਾ। ਸਪੈਸ਼ਲੀ ਘਰ 'ਚ ਕੰਸਟਰਕਸ਼ਨ ਜੇ ਤੁਸੀਂ ਕਰਾਉਣਾ ਚਾਹੁੰਦੇ ਸੀ, ਇੰਟੀਰੀਅਰ ਕੋਈ ਘਰ ਦੇ ਚੇਂਜ ਕਰਨਾ ਚਾਹੁੰਦੇ ਸੀ, ਤਾਂ ਥੋੜ੍ਹੀ ਜਿਹੀ ਸਪੀਡ ਪੜਨੀ ਪੈਣੀ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 18, ਲੱਕੀ ਕਲਰ ਰਹੇਗਾ ਪਿੰਕ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਜ਼ਰੂਰਤਮੰਦ ਸ਼ਖਸ ਨੂੰ ਜੇ ਤੁਸੀਂ ਪੈਰਾਂ 'ਚ ਚੱਪਲਾਂ ਜਾਂ ਬੂਟ ਪਵਾ ਦਿੱਤੇ ਹੋ ਤਾਂ ਦਿਨ ਹੋਰ ਵੀ ਖਾਸ ਬਣ ਸਕਦਾ। ਸਕੋਰਪੀਓ ਯਾਨੀ ਵ੍ਰਿਸ਼ਿਕ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਸਟੂਡੈਂਟਸ ਵਾਸਤੇ ਅੱਜ ਦਿਨ ਕਾਫੀ ਲੱਕੀ ਰਹੇਗਾ, ਤੁਹਾਡੀ ਕੀਤੀ ਗਈ ਮਿਹਨਤ ਜਿਹੜੀ ਹੈ ਉਹ ਰੰਗ ਲਾਏਗੀ। ਯਾਰਾਂ ਦੋਸਤਾਂ ਨਾਲ ਕੋਈ ਨਾ ਕੋਈ ਫਾਈਨੈਂਸ਼ੀਅਲ ਸਟਰਗਲ ਤੁਹਾਡੀ ਚੱਲ ਰਹੀ ਸੀ, ਉਹਨਾਂ ਦੀ ਹੈਲਪ ਨਾਲ ਹੁਣ ਤੁਸੀਂ ਸੁਲਝਾ ਸਕਦੇ ਹੋ। ਰੀਅਲ ਇਸਟੇਟ ਨਾਲ ਜੁੜੇ ਲੋਕਾਂ ਵਾਸਤੇ 20 ਦਿਨ ਅੱਜ ਦਾ ਫਾਇਦੇਮੰਦ ਰਹੇਗਾ, ਨਵੇਂ ਕਲਾਇੰਟਸ ਤੁਹਾਡੇ ਨਾਲ ਜੁੜ ਸਕਦੇ ਨੇ, ਚੰਗੀ ਡੀਲਸ ਤੁਸੀਂ ਵੱਡੀ ਡੀਲਸ ਮਟੀਰੀਅਲਾਈਜ਼ ਕਰਾ ਸਕਦੇ ਹੋ। ਬਟ ਹਾਂ, ਆਪਣੇ ਲਾਈਫ ਪਾਰਟਨਰ ਨਾਲ ਕਿਸੇ ਗੱਲ ਪਿੱਛੇ ਛੋਟੀ ਜਿਹੀ ਅਣਬਣ ਹੋਣ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਨੇ, ਥੋੜ੍ਹਾ ਜਿਹਾ ਧਿਆਨ ਦੇ ਕੇ ਚੱਲਣਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 5, ਲੱਕੀ ਕਲਰ ਰਹੇਗਾ ਪੀਚ, ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਧਰਮ ਸਥਲ 'ਤੇ ਆਪਣੀ ਸ਼ਰਧਾ ਅਨੁਸਾਰ ਆਪਣੇ ਸਮਰਥਿਆ ਅਨੁਸਾਰ ਜੇ ਆਟਾ ਅਤੇ ਚਾਵਲ ਤੁਸੀਂ ਜਾ ਕੇ ਦੇ ਕੇ ਆ ਸਕਦੇ ਹੋ ਤਾਂ ਦਿਨ ਹੋਰ ਵੀ ਖਾਸ ਬਣ ਸਕਦਾ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅੱਜ ਆਪਣੀ ਫਾਊਂਡੇਸ਼ਨ ਨੂੰ ਸਟਰੋਂਗ ਕਰਨ ਵਾਲਾ ਦਿਨ ਹੈ। ਹੁਣ ਫਾਊਂਡੇਸ਼ਨ ਅਕੈਡਮਿਕ ਲੈਵਲ 'ਤੇ ਹੋ ਸਕਦੀ ਹੈ, ਯਾਨੀ ਸਟੂਡੈਂਟਸ ਵਾਸਤੇ, ਕਰੀਅਰ ਫਰੰਟ 'ਤੇ ਹੋ ਸਕਦੀ ਹੈ, ਬਿਜ਼ਨਸ ਫਰੰਟ 'ਤੇ ਹੋ ਸਕਦੀ ਹੈ, ਜਿਹੜੀ ਵੀ ਚੀਜ਼ ਦੀ ਤੁਸੀਂ ਨੀਂਹ ਮਜ਼ਬੂਤ ਕਰਨਾ ਚਾਹੁੰਦੇ ਹੋ ਅੱਜ ਤੁਹਾਡਾ ਫੋਕਸ ਸਿੱਧਾ ਸਿੱਧਾ ਉੱਥੇ ਚਲੇ ਜਾਣਾ ਚਾਹੀਦਾ। ਸਹੀ ਪਲੈਨਿੰਗ ਦੇ ਮਾਇਨੇ ਤੁਹਾਨੂੰ ਸਮਝਣੇ ਪੈਣੇ, ਅਤੇ ਇਹ ਪਲੈਨਿੰਗ ਜ਼ਰੂਰੀ ਨਹੀਂ ਕਿ ਸਾਰੀ ਆਪ ਹੀ ਕਰਨੀ ਹੈ, ਬਲਕਿ ਅੱਜ ਉਹ ਜੋ ਲੋਕਾਂ ਨਾਲ ਉੱਠਿਆ ਬੈਠਿਆ ਜਾਵੇ ਜਿਨ੍ਹਾਂ ਦੇ ਐਕਸਪੀਰੀਅੰਸ ਤੋਂ ਕੁਝ ਸਿੱਖਣ ਨੂੰ ਮਿਲ ਸਕਦਾ, ਤੁਹਾਨੂੰ ਉੱਥੇ ਟਾਈਮ ਜ਼ਰੂਰ ਇਨਵੈਸਟ ਕਰਨਾ ਚਾਹੀਦਾ। ਕਈ ਚੈਲੇਂਜਸ ਜ਼ਰੂਰ ਆਉਣਗੇ ਫਾਈਨੈਂਸ਼ੀਅਲ ਫਰੰਟ ਦੇ ਉੱਤੇ ਵੀ, ਬਟ ਅਲਟੀਮੇਟਲੀ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਡੇ ਅਕੋਰਡਿੰਗਲੀ ਸੁਲਝ ਵੀ ਜਾਣਗੀਆਂ। ਅੱਜ ਜੇ ਆਪਣੇ ਪਾਰਟਨਰ ਦੀ ਹੈਲਪ ਕੀਤੀ ਜਾਵੇ, ਉਹਨਾਂ ਦਾ ਹੱਥ ਵਟਾਇਆ ਜਾਵੇ, ਅਤੇ ਘਰ 'ਚ ਤੁਹਾਡੀ ਰੈਪੂਟੇਸ਼ਨ ਜਿਹੜੀ ਹੈ ਹੋਰ ਜ਼ਿਆਦਾ ਸਟਰੋਂਗ ਹੋ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 17, ਲੱਕੀ ਕਲਰ ਰਹੇਗਾ ਯੈਲੋ, ਅਤੇ ਤੁਸੀਂ ਉਪਾਅ ਕੀ ਕਰਨਾ, 250 ਗ੍ਰਾਮ ਪਤਾਸ਼ੇ ਲੈਣੇ ਨੇ, ਕਿਸੇ ਵੀ ਧਰਮ ਸਥਲ 'ਤੇ ਜਾ ਕੇ ਵੰਡਿਆ ਨੇ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅੱਜ ਕਿਸੇ ਪ੍ਰੋਜੈਕਟ ਦੀ ਜ਼ਿੰਮੇਦਾਰੀ ਨਾਲ ਕਈ ਲੋਕਾਂ ਨੂੰ ਨਿਵਾਜ਼ਾ ਜਾ ਸਕਦਾ। ਈਵਨ ਜਿਹੜੇ ਬਿਜ਼ਨਸ ਆਪਣਾ ਕਰ ਰਹੇ ਨੇ ਉਹਨਾਂ ਵਾਸਤੇ ਵੀ ਸਮਾਂ ਜਿਹੜਾ ਹੈ ਫੇਵਰੇਬਲ ਰਹੇਗਾ। ਕੋਈ ਪ੍ਰੋਡਕਟ ਤੁਹਾਡਾ ਨਹੀਂ ਵੀ ਵਿਕ ਰਿਹਾ ਸੀ ਅਤੇ ਹੁਣ ਉਹਦੀ ਵਿਕਰੀ ਹੋਣੀ ਸ਼ੁਰੂ ਹੋ ਸਕਦੀ ਹੈ। ਅੱਜ ਮਹਿਮਾਨ ਨਵਾਜ਼ੀ ਵਾਸਤੇ ਵੀ ਤੁਹਾਨੂੰ ਤਿਆਰ ਰਹਿਣਾ ਚਾਹੀਦਾ, ਕੋਈ ਨਾ ਕੋਈ ਗੈਸਟ ਜਿਹੜੇ ਨੇ ਉਹ ਅਨਅਨਾਊਂਸ ਤੁਹਾਡੇ ਨਾਲ ਰਹਿ ਨਾ ਸਕਦੇ ਨੇ। ਕੋਈ ਪ੍ਰੋਪਰਟੀ ਬੁੱਕ ਕਰਨ ਵਾਸਤੇ ਵੀ ਸਮਾਂ ਅੱਜ ਦਾ ਦਿਨ ਦਾ ਅੱਜ ਦਿਨ ਜਿਹੜਾ ਹੈ ਉਹ ਚੰਗਾ ਨਜ਼ਰ ਆ ਰਿਹਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 6, ਲੱਕੀ ਕਲਰ ਰਹੇਗਾ ਸਕਾਈ ਬਲੂ, ਅਤੇ ਤੁਸੀਂ ਉਪਾਅ ਕੀ ਕਰਨਾ, ਆਪਣੇ ਗੁਰੂਆਂ ਦੇ ਧਾਮ ਜਾਣਾ ਮੁਮਕਿਨ ਹੋਵੇ ਅੱਜ ਤਾਂ ਜ਼ਰੂਰ ਜਾਣਾ, ਮੱਥਾ ਟੇਕ ਕੇ ਆਉਣਾ, ਨਹੀਂ ਤਾਂ ਆਪਣੇ ਘਰ 'ਚ ਇੱਕ ਥਾਂ ਬਹਿ ਕੇ ਸਪੈਸ਼ਲੀ ਲਾਲ ਆਸਣ 'ਤੇ ਬਹਿ ਕੇ ਜੇ ਓਮ ਗੁਰੂ ਵੇ ਨਵੇਂ ਦਾ ਜਾਪ ਕੀਤਾ ਜਾਵੇ ਤਾਂ ਦਿਨ ਖਾਸ ਬਣ ਸਕਦਾ ਹੈ। ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਬੌਸ ਦੀ ਇੰਸਟਰਕਸ਼ਨਸ ਨੂੰ ਲੈ ਕੇ ਬੜੀ ਸੀਰੀਅਸ ਅਪਰੋਚ ਹੋਣੀ ਚਾਹੀਦੀ ਹੈ। ਕੋਈ ਵੀ ਕੰਮ ਉਹਨਾਂ ਦੀ ਇੰਸਟਰਕਸ਼ਨ ਤੋਂ ਬਗੈਰ ਜਾਂ ਫਿਰ ਉਹਨਾਂ ਦੀ ਨੌਲੇਜ ਤੋਂ ਬਗੈਰ ਤੁਹਾਨੂੰ ਨਹੀਂ ਕਰਨਾ ਚਾਹੀਦਾ। ਪੜ੍ਹਾਈ ਦੇ ਮਾਮਲੇ ਸਟੂਡੈਂਟਸ ਜਿਹੜੇ ਨੇ ਉਹ ਅੱਜ ਲੱਕੀ ਸਾਬਿਤ ਹੋਣਗੇ,
ਅੱਜ ਆਪਣੇ ਪਾਰਟਨਰ ਨਾਲ ਤੁਹਾਨੂੰ ਕੁਝ ਚੰਗੀ ਚੀਜ਼ ਘਰ ਦੀ ਖਰੀਦਦਾਰੀ ਕੋਈ ਲਗਜ਼ਰੀ ਆਈਟਮ ਖਰੀਦਣ ਦਾ ਮੌਕਾ ਮਿਲ ਸਕਦਾ ਹੈ। ਘਰ ਦੇ ਇੰਟੀਰੀਅਰ 'ਚ ਜੇ ਤੁਸੀਂ ਚੇਂਜਸ ਕਰਨਾ ਚਾਹੁੰਦੇ ਸੀ ਜਾਂ ਘਰ ਦਾ ਕੋਈ ਨਵਾਂ ਹਿੱਸਾ ਤੁਸੀਂ ਪਾਉਣਾ ਚਾਹੁੰਦੇ ਸੀ, ਡਿਵੈਲਪ ਕਰਨਾ ਚਾਹੁੰਦੇ ਸੀ, ਉਹਦੇ ਵਾਸਤੇ ਵੀ ਸਮਾਂ ਅੱਜ ਕੰਸਟਰਕਟਿਵ ਨਜ਼ਰ ਆ ਰਿਹਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 15, ਲੱਕੀ ਕਲਰ ਰਹੇਗਾ ਮਜੈਂਟਾ। ਅਤੇ ਤੁਸੀਂ ਉਪਾਅ ਕੀ ਕਰਨਾ, 2 ਤਾਂਬੇ ਦੇ ਸੁਰਾਖ ਵਾਲੇ ਪੈਸੇ ਲੈਣੇ ਨੇ, ਇੱਕ ਸਾਰਾ ਦਿਨ ਆਪਣੇ ਕੋਲ ਰੱਖਣਾ, ਪਰਸ 'ਚ ਰੱਖ ਸਕਦੇ ਹੋ, ਪੋਕਿਟ 'ਚ ਰੱਖ ਸਕਦੇ ਹੋ, ਦੂਜਾ ਤੁਸੀਂ ਆਪਣੇ ਘਰ ਦੇ ਲੋਕਰ 'ਚ ਜਾਂ ਆਪਣੇ ਕੈਸ਼ ਡਰਾਅਰ 'ਚ ਤੁਸੀਂ ਰੱਖ ਸਕਦੇ ਹੋ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਈਸਿਸ ਯਾਨੀ ਮੀਨ ਦੀ। ਵਰਕ ਪਲੇਸ ਦੇ ਉੱਤੇ, ਪ੍ਰੋਫੈਸ਼ਨਲ ਫਰੰਟ ਦੇ ਉੱਤੇ ਹੁਣ ਤੁਹਾਡੀ ਪਰਫੋਰਮੈਂਸ ਬਿਹਤਰ ਹੋਏਗੀ, ਲੋਕਾਂ ਦੀ ਨਜ਼ਰਾਂ ਜਿਹੜੀਆਂ ਨੇ ਉਹ ਤੁਹਾਨੂੰ ਤੁਹਾਡੇ ਉੱਤੇ ਪੈਣਗੀਆਂ, ਤੁਸੀਂ ਲਾਈਮਲਾਈਟ 'ਚ ਆ ਸਕਦੇ ਹੋ। ਘਰ ਦੇ ਚੇਂਜਸ ਵਾਸਤੇ, ਇਨਫੈਕਟ ਜਿਹੜੇ ਅੱਗੇ ਆਉਣ ਵਾਲੇ ਸਮੇਂ 'ਚ ਜਿਹੜੇ ਹੁਣ ਤਿਉਹਾਰ ਆ ਰਹੇ ਨੇ, ਉਹਨਾਂ ਨੂੰ ਲੈ ਕੇ ਜਿਹੜੀ ਹੈ ਉਹ ਥੋੜ੍ਹੀ ਜਿਹੀ ਅਪਰੋਚ ਆਪਣੀ ਚੇਂਜ ਕੀਤੀ ਜਾ ਸਕਦੀ ਹੈ, ਕੁਝ ਇੰਟੀਰੀਅਰ ਦੇ ਚੇਂਜਸ ਜਿਹੜੇ ਹੈਗੇ ਪਲਾਨ ਕੀਤੇ ਜਾ ਸਕਦੇ ਨੇ। ਕਈ ਲੋਕਾਂ ਨੂੰ ਅਚਾਨਕ ਆਫੀਸ਼ੀਅਲ ਟ੍ਰਿਪ 'ਤੇ ਜਾਣਾ ਪੈ ਸਕਦਾ ਹੈ, ਅਤੇ ਆਪਣੇ ਮੈਰਿਡ ਲਾਈਫ ਦੇ ਵਿੱਚ ਓਵਰਆਲ ਜਿਹੜੀ ਹੈ ਸੈਟਿਸਫੈਕਸ਼ਨ ਨਜ਼ਰ ਆ ਰਹੀ ਹੈ, ਕੋਈ ਗੱਲਬਾਤ, ਕੋਈ ਕਿਸੇ ਚੀਜ਼ ਨੂੰ ਲੈ ਕੇ ਮਿਸਅੰਡਰਸਟੈਂਡਿੰਗ ਚੱਲ ਵੀ ਰਹੀ ਸੀ ਅਤੇ ਹੁਣ ਸੋਰਟ ਆਊਟ ਕੀਤਾ ਜਾ ਸਕਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7, ਲੱਕੀ ਕਲਰ ਰਹੇਗਾ ਰੈੱਡ। ਅਤੇ ਤੁਸੀਂ ਉਪਾਅ ਕੀ ਕਰਨਾ, ਗਣੇਸ਼ ਜੀ ਨੂੰ ਜੇ 11 ਇਲਾਇਚੀਆਂ ਅਤੇ 2 ਪਾਨ ਦੇ ਪੱਤੇ ਚੜ੍ਹਾਏ ਜਾਣ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।